जी की सो अज का जोड़ा मेरा अज लैक्चर है इन्होंने इंट्रोड्यूस कराया भी झोने के नदीन नदीना की रोकथाम पर झोने के सीधी बिजाई वाले झोने के नदीना की रोकथाम इत्थे क्यों ये गल कहनी पैंदी है भी जे आप कद्दू वाले झोने की गल करते हैं तो उत्थे जिमें स्वांक स्वांक तो जां छतरी वाला मोथा जां कोई मिर्च बूटी वगैरह ਜਿਹੜੇ ਹੈਗੇ ਆਪਣੇ ਨਦੀਨ ਹੁੰਦੇ ਆ ਪਰ ਜਦੋਂ ਸਿੱਧੀ ਬਿਜਾਈ ਦੀ ਗੱਲ ਕਰਦੇ ਆ ਲਗਾਤਾਰ ਆਪਣੇ ਜਿਹੜੇ ਹੈਗੇ ਆ ਉਹਦੇ ਵਿੱਚ ਨਦੀਨਾਂ ਦੀ ਬਹੁਤਾਤ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈ ਤੇ ਵੱਖਰੇ ਵੱਖਰੇ ਹੁੰਦੇ ਆ ਮਤਲਬ ਘਾਹ ਵਾਲੇ ਨਦੀਨ 'ਚ ਗੱਲ ਕਰੀਏ ਕਿ ਆਪਾਂ ਕੱਦੂ ਵਾਲੇ ਝੋਨੇ ਇਕੱਲਾ ਸਵਾਂਕ ਹੀ ਹੁੰਦਾ ਹੈ ਜੇ ਆਪਾਂ ਸਿੱਧੀ ਬਿਜਾਈ ਦੀ ਗੱਲ ਕਰਦੇ ਹਾਂ ਤਾਂ ਉੱਥੇ ਸਵਾਂਕ ਸਵਾਂਕੀ ਮਕੜਾ ਮਧਾਣਾ ਤੇ ਲੈਪਟੋਕਲੋਆ ਜਿਹਨੂੰ ਘੋੜਾ ਘਾਹ ਵੀ ਕਹਿ ਦਿੰਦੇ ਅੱਜ ਕੱਲ੍ਹ ਉਹਦੀ ਵੀ ਸਮੱਸਿਆ ਹੈਗੀ ਹੈ ਇਸੇ ਤਰ੍ਹਾਂ ਹੀ ਜੇ ਮੋਥੇ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਗੱਡੀ ਵਾਲਾ ਮੋਥਾ ਵੀ ਆ ਜਾਂਦਾ ਛਤਰੀ ਵਾਲਾ ਮੋਥਾ ਵੀ ਆ ਜਾਂਦਾ ਇਸੇ ਤਰ੍ਹਾਂ ਜੇ ਚੌੜੇ ਪੱਤੇ ਦੀ ਗੱਲ ਕਰੀਏ ਤਾਂ ਚੌੜੇ ਪੱਤੇ ਦੇ ਉਹਦੇ ਵਿੱਚ ਵੱਖਰੇ ਵੱਖਰੇ ਚਾਹੇ ਤਾਂਦਰਾ ਹੋਵੇ ਤਲਾਈ ਹੋਊਗੀ ਡੈਡ ਸੈਟ ਹੋਊਗੀ ਮਤਲਬ ਉਹਦੇ ਵਿੱਚ ਨਦੀਨਾਂ ਦੀ ਗਿਣਤੀ ਅਤੇ ਵਿਭਿੰਨਤਾ ਦੋਨੇ ਹੀ ਜ਼ਿਆਦਾ ਹੁੰਦੀਆਂ ਇਸ ਕਰਕੇ ਜਿਹੜਾ ਹੈਗਾ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਨਦੀਨ ਪ੍ਰਬੰਧ ਇਹ ਕੋਈ ਬਹੁਤ ਵੱਡੀ ਸਮੱਸਿਆ ਨਹੀਂ ਹੈਗੀ ਹਾਂ ਨਦੀਨ ਵੱਧ ਹੁੰਦੇ ਆ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਪਰ ਆਪਣੇ ਕੋਲੇ ਉਹਨਾਂ ਨੂੰ ਨਜਿੱਠਣ ਦੇ ਲਈ ਕੁਛ ਕੁ ਇੱਦਾਂ ਦੀਆਂ ਵਿਧੀਆਂ ਹੈਗੀਆਂ ਜਿਨ੍ਹਾਂ ਨੂੰ ਅਪਣਾ ਕੇ ਅਸੀਂ ਉਹੀ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਉਹ ਤੋਂ ਵੀ ਬਰਾਬਰ ਦਾ ਝਾੜ ਲੈ ਸਕਦੇ ਜਿਹੜੇ ਕੱਦੂ ਵਾਲੇ ਝੋਨੇ ਦੇ ਜਿਹਦੇ ਨਾਲ ਮੁਨਾਫਾ ਵੀ ਜਿਹੜਾ ਹੈਗਾ ਆਪਣਾ ਜ਼ਿਆਦਾ ਹੁੰਦਾ ਸੋ ਸਟਾਰਟ जो ये वाले नदीन है ये झोने की सीधी बिजाई के मुख्य नदीन है स्वांक स्वांकी घोड़ा घाह मधाना तो मकड़ा इत्थे है नहीं गा तकड़ी घाह भी आ जाता चौपत्ती तांदला तो चलाई है जोड़े चौड़ी पत्ती वाले है छतरी वाला मोथा तो गंढी वाला मोथा ये जोड़े है मोथरे जोड़े या ढीला मोथा आप जो इन्हों कह दें इत्थे थोड़ा जिहा ध्यान देने की गल है भी इत्थे जोड़े नदीन है ये 2 तो 4 पत्तियां की अवस्था वाले लिखाए हुए हैं तो ਆਪਾਂ ਨੂੰ ਜਿਹੜਾ ਧਿਆਨ ਰੱਖਣਾ ਉਹ ਰੱਖਣਾ ਵੀ ਇਸ ਟਾਈਮ 'ਤੇ ਹੀ ਹੈ ਜਦੋਂ ਨਦੀਨ ਵੱਡਾ ਹੋ ਜਾਂਦਾ ਆਪਾਂ ਉਦੋਂ ਸਪਰੇਅ ਕਰਦੇ ਹਾਂ ਇਹ ਜਿਹੜੀ ਆਪਾਂ ਕਹਿ ਦਈਏ ਐਕਚੁਅਲ ਸਹੀ ਟਾਈਮ ਸਹੀ ਜਿਹੜੀ ਅਵਸਥਾ ਹੈਗੀ ਆ ਨਦੀਨਾਂ ਦੀ ਉਹ ਹੈ ਉਹਦੀਆਂ ਫੋਟੋਆਂ ਲੈ ਕੇ ਦੇਖੀਆਂ ਗਈਆਂ ਥੋੜ੍ਹਾ ਜਿਹਾ ਇਹ ਵੀ ਧਿਆਨ ਦਿਆ ਕਰੋ ਵੀ ਪਹਿਚਾਣ ਕਰਨ ਦੀ ਕੋਸ਼ਿਸ਼ ਕਰਿਆ ਕਰੋ ਪਿਛਲੇ ਸਾਲਾਂ ਦੇ ਵਿੱਚ ਕਿਹੜਾ ਆਪਣੇ ਨਦੀਨ ਜ਼ਿਆਦਾ ਰਿਹਾ ਉਹਦਾ ਬੀ ਬਣ ਜਾਂਦਾ ਉਹ ਅਗਲੇ ਸਾਲ ਉਹੀ ਹੁੰਦਾ ਪਰ ਲਗਾਤਾਰ ਆਪਾਂ ਇੱਕੋ ਤਰ੍ਹਾਂ ਦੀਆਂ ਸਪਰੇਆਂ ਜਿਹੜੀਆਂ ਕਰਦੇ ਰਹਿੰਦੇ ਹਾਂ उस करके अपने नदीन है कई तरह के बहुत ही ज़्यादा हो जाते हैं नदीना की पहचान होनी बहुत जरूरी है स्वांक स्वांकी घोड़ा घाह मकड़ा ते मधाना ये सारे वक्रे वक्रे है सब के लिए वक्रिया वक्रिया जिहड़ियां नदीनाशक सिफारिश कीतियां गईयां हैं लगातार अपने जनरली मैं जे तुसीं सीधी बिजाई कोई करते हो तो उहदे विच किहड़ी नदीनाशक ज़्यादा वरतदे आ कोई दस सकदा हाँ जी पटीला है पटीला पर पटीला ये सिफारिश नहीं है कद्दू वाले सिफारिश है ब्यूटा क्लोर है वो भी सिफारिश है या आप पहले पानी तो बाद जोड़े आप करते नॉमनी गोल्ड वो सारी नॉमनी गोल्ड ही करते नॉमनी गोल्ड के नाल जोड़े है स्वांक मर जाता स्वांकी भी थोड़ी बहुत रह जाती है छतरी वाला मोथा मर जाता गंढी वाला रह जाता सो ध्यान देना भी किहड़ा नदीन अपने खेत है तो उस हिसाब के नाल किहड़ी आपां जिहड़ी हैगी है नदीनाशक की चोण करनी है ताकि आपां नूं जिहड़ी आपां जिहड़ा आपां खर्चा कर रहे हैं जिहड़ी आपां लेबर ला रहे हैं उदों आपां नूं वध तो वध जिहड़ा हैगा ओह आपां नूं फायदा हो फिर ये जिहड़ा फोटो है तुसीं देख लो भी ये आपां कहते कई बार दूरी रौनी करके बीजना चाहिए जिथे नदीना की जिहड़ी आपां कह दईए भरमार ज़्यादा हुंदी है हुण जे तुसीं देखो तो इहदे विच हाँ जी दोस्तों आ किसी की आरसी मिली है डिग्गी पे बाहर इतने गेट के बाहर पासे नाम बोल दो सो ये जी तस्वीर है तुसीं ध्यान नाल देखो तो दूरी रौनी करके पहला लेजर कराया किया होया उस तो बाद रौनी करके जो नदीन उगते हैं हुण ये देखो भी नदीन कितने सारे उगे हुए हैं इनू होशी जी हैगी है आप बहाई के नाल इन्हां नूं मारना
ਇੱਦਾਂ ਜਦੋਂ ਕਰਦੇ ਆ ਤਾਂ ਇਹਦੇ ਨਾਲ ਆਪਣੇ ਕਾਫੀ ਜਿਹੜੇ ਨਦੀਨ ਹੈ, ਜਿਹੜੇ ਆਪਣੇ ਝੋਨੇ ਦੀ ਬਿਜਾਨ ਤੋਂ ਬਾਅਦ ਨਾਲ ਹੀ ਉੱਗਣੇ ਸੀ, ਉਹ ਕਾਫੀ ਘੱਟ ਜਾਂਦੇ ਆ। ਧਿਆਨ ਦੇਣਾ ਵੀ ਜ਼ਿਆਦਾ ਡੂੰਘਾ ਨਹੀਂ ਵਾਹੁਣਾ। ਜਦੋਂ ਜ਼ਿਆਦਾ ਡੂੰਘਾ ਵਾਹਾਂਗੇ ਤਾਂ ਜਿਹੜੇ ਥੱਲੇ ਪਏ ਨਦੀਨ ਆ ਉੱਤੇ ਹੋਰ ਆ ਜਾਣਗੇ। ਇਹਦੇ ਨਾਲ ਕੀ ਹੈ, ਜਦੋਂ ਆਪਾਂ ਹੋਸ਼ੀ ਵਹਾਈ ਕਰਦੇ ਹਾਂ, ਦੂਰੀ ਲਾਉਣੀ ਕਰਦੇ ਹਾਂ, ਨਦੀਨ ਉੱਗਦਾ, ਬਾਅਦ 'ਚੋਂ ਹੋਸ਼ੀ ਜਿਹੜੀ ਹੈਗੀ ਹੈ ਇਹਦੀ ਵਹਾਈ ਕਰਦੇ ਹਾਂ, ਅਤੇ ਇਹਦੇ ਨਾਲ ਨਦੀਨ ਆ ਜਿਹੜਾ ਆਪਣਾ ਉਹ ਉੱਪਰੋਂ ਖਤਮ ਹੋ ਜਾਂਦਾ। ਉਸੇ ਦੇ ਵਿੱਚ ਆਪਾਂ ਬਾਅਦ 'ਚੋਂ ਝੋਨੇ ਦਾ ਬੀਜ ਰੱਖਦੇ ਹਾਂ, ਅਤੇ ਜੇ ਆਪਾਂ ਉਸੇ ਦੇ ਵਿੱਚ ਜਿਹੜਾ ਨਦੀਨ ਉੱਗ ਜਾਂਦਾ, ਖਤਮ ਹੋ ਜਾਂਦਾ, ਬੀਜ ਹੈ ਜਿਹੜਾ ਝੋਨੇ ਦਾ ਉੱਥੇ ਹੀ ਰੱਖਿਆ, ਤਾਂ ਉੱਥੋਂ ਫਿਰ ਬਾਅਦ ਦੇ ਵਿੱਚ ਨਦੀਨ ਜਿਹੜਾ ਹੈਗਾ ਬਹੁਤ ਘੱਟ ਹੁੰਦਾ। ਜੇ ਆਪਾਂ ਜ਼ਿਆਦਾ ਵਹਾਈ ਕਰ ਦਾਂਗੇ ਤਾਂ ਫਿਰ ਨਦੀਨ ਜਿਹੜਾ ਥੱਲੇ ਪਿਆ ਉਹ ਫਿਰ ਉੱਪਰ ਆ ਜਾਂਦਾ। ਸੋ ਧਿਆਨ ਦੇਣ ਵਾਲੀ ਗੱਲ ਹੈ। ਸਰ ਜੇ ਹਰੀ ਖਾਦ ਬੀਜੀਏ ਢੈਂਚਾ ਵਗੈਰਾ, ਹਾਂਜੀ, ਉਹਦੇ ਜੇ ਉੱਗੇ ਉਹਦੇ ਫਰਕ ਪੈਂਦਾ ਕੋਈ? ਉਹਦੇ 'ਚ ਵੀ ਉੱਗਦੇ ਹੈਗੇ ਆ ਜੀ। ਇਹ ਵੀ ਗੱਲ ਦੇਖੀ ਵੀ ਹੈ, ਜਦੋਂ ਹਰੀ ਖਾਦ ਕਰਦੇ ਹਾਂ ਤਾਂ ਉਹਦੇ ਬਾਅਦ ਉਹਦੇ ਵਿੱਚ ਕੀ ਹੈ, ਪਰ ਉਹਦੇ ਵਿੱਚ ਇਹ ਧਿਆਨ ਦੇਣ ਵਾਲੀ ਗੱਲ